ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡੇ ਮੇਰੇ YouTube ਚੈਨਲ 'ਚ। ਜੇ ਤੁਸੀਂ ਨਵੇਂ ਹੋ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਜੀ ਆਪਣੇ ਬੇਸ ਦੀ ਵੀਡੀਓ। ਮੈਨੂੰ ਇੱਕ ਮੇਰੇ ਵੀਰ ਦਾ ਮੈਸੇਜ ਆਇਆ ਸੀ ਕਿ ਆਪਣੀ ਬੇਸ ਦੀ ਵੀਡੀਓ ਪਾਓ, ਅਤੇ ਮੈਂ ਅੱਜ ਉਹ ਵੀਰ ਵਾਸਤੇ ਬੇਸ ਦੀ ਵੀਡੀਓ ਲੈ ਕੇ ਆਇਆ, ਅਤੇ ਸਾਰੇ ਜਣੇ ਜ਼ਰੂਰ ਵੇਖਿਓ। ਚਲੋ ਜੀ ਸਟਾਰਟ ਕਰਦੇ ਹਾਂ ਵੀਡੀਓ।